देखो भाई हमेशा ही सिर्फ स्पार्क प्लग और इग्निशन कोयल ही प्रॉब्लम नहीं हो सकता ਜਦੋਂ ਤੁਹਾਡੀ ਗੱਡੀ ਦੇ ਵਿੱਚ ਸਿਲੰਡਰ ਮਿਸਫਾਇਰ ਦਾ ਕੋਡ ਆ ਰਿਹਾ ਹੈ। ਹੁਣ ਜਿਵੇਂ ਇਹ ਗੱਡੀ ਹੈ ਇਹਦੇ ਵਿੱਚ ਸਪਾਰਕ ਪਲਗ ਕੋਇਲ ਆਲਰੇਡੀ ਕਸਟਮਰ ਚੇਂਜ ਕਰ ਬੈਠਾ ਪਰ ਫਿਰ ਵੀ ਇਹਦੀ ਚੈੱਕ ਇੰਜਨ ਲਾਈਟ ਨਹੀਂ ਜਾਂਦੀ ਔਰ ਸਿਲੰਡਰ 1 ਦਾ ਕੋਡ ਆਉਂਦਾ। ਇਹ ਦੇਖੋ ਅਸੀਂ ਕੀ ਲੱਭਿਆ ਇਹਦੇ ਵਿੱਚ ਫਾਲਟ ਹੈ। ਦੇਖੋ ਇਹ ਮੈਂ ਕੈਮਰਾ ਲਾਇਆ ਜਿਹੜਾ ਸਿਲੰਡਰ 1 ਦੇ ਵਿੱਚ ਦਿਖਾ ਰਿਹਾ ਇਸ ਟਾਈਮ ਕੀ ਹੋ ਰਿਹਾ ਨਾ। ਔਰ ਇਹ ਜੇ ਤੁਸੀਂ ਗੌਰ ਨਾਲ ਦੇਖੋਗੇ ਤੇ ਇਹ ਜਿਹੜਾ ਸਰਾਖ ਬਣਿਆ ਇਹਦੇ ਵਿੱਚ ਪਲੱਗ ਲੱਗਦਾ ਜਾ ਕੇ ਨਾ ਸਪਾਰਕ ਪਲੱਗ। ਔਰ ਇਹਦੇ ਨਾਲ ਤੁਸੀਂ ਦੇਖੋਗੇ ਔਰੇਂਜ ਰੰਗ ਦਾ ਕੂਲੈਂਟ, ਠੀਕ ਹੈ। ਔਰ ਮੈਂ ਜਿਹਨੂੰ ਹੋਰ ਥੋੜਾ ਜਿਹਾ ਪ੍ਰੈਸ਼ਰ ਦੇਣਾ ਤਾਂ ਕਿ ਅਸੀਂ ਵੇਖ ਸਕੀਏ ਕੈਮਰੇ ਦੇ ਵਿੱਚ ਵੀ ਨਾ। ਇਹ ਦੇਖੋ ਮੈਂ ਇਸ ਤੋਂ ਜ਼ਿਆਦਾ ਪ੍ਰੈਸ਼ਰ ਪਾ ਰਿਹਾ ਐਂਡ ਇਫ ਯੂ ਲੁੱਕ ਇਹ ਨਾਲ ਔਰੇਂਜ ਜਿਹੜਾ ਵੇ ਇਟਸ ਗਰੋਇੰਗ ਹੈ, ਇਹ ਵੱਡਾ ਹੋਈ ਜਾ ਰਿਹਾ ਮਤਲਬ ਜ਼ਿਆਦਾ ਕੂਲੈਂਟ ਇਹਦੇ ਵਿੱਚ ਆ ਰਿਹਾ ਸਿਲੰਡਰ ਦੇ ਵਿੱਚ ਜਾਣ ਲਈ ਨਾ। ਔਰ ਇਹ ਕੂਲੈਂਟ ਲੀਕ ਹੈਡ ਗੈਸਕੇਟ ਜਾਂ ਕ੍ਰੈਕ ਹੈਡ ਦੀ ਵਜ੍ਹਾ ਨਾਲ ਹੋ ਸਕਦਾ, ਜਿਹਦੀ ਵਜ੍ਹਾ ਕਰਕੇ ਇਹ ਗੱਡੀ ਮਿਸਫਾਇਰ ਕਰਦੀ ਰਹਿੰਦੀ ਹੈ ਔਰ ਠੀਕ ਹੀ ਨਹੀਂ ਹੋ ਰਹੀ। ਤਾਂ ਹੁਣ ਇਹਦਾ ਨਵਾਂ ਹੈਡ ਪਵੇਗਾ, ਨਵੀਂ ਹੈਡ ਗੈਸਕੇਟ ਪਏਗੀ, फिर जाए गल बनेगी, ठीक है। तो नॉट एवरी टाइम इट्स सिंपल एज स्पार्क प्लग। ओके, आई होप दिस हेल्प्स।